नमस्ते, आदाब, सत श्री अकाल। मैनु उम्मीद है कि तुसी सारे राजी खुशी होवोंगे। अज आपां उर्दू सिखांगे, वह भी अपनी मादरी जुबान दे विच, पंजाबी दे विच। इस दे विच मैं बाकियां वांगू अलफ बे पे ते तो नहीं करवाना, जिवें एक नॉर्मली कराया जाता है। पहला हरफे ते जी सिखाई जाती है, उसकी कि ओड़ा एड़ा जिवें आपां कह दईए 35 अखरी पहला सिखाई जाती है। इहदे विच बड़े वधिया तरीके नाल आपां उर्दू सीखांगे, जिहड़ी तुहानू दिक्कत ना आवे। इस लैक्चर तो बाद तुसी कोई ना कोई वर्ड जिहड़ा है जिन्ना सीख लिता होएगा वह बनाउन लग पवोंगे। चलो आपां स्टार्ट करते हाँ। सब तो पहला जिहड़ा अपना उर्दू दे विच अक्खर आंदा है, जिहनू आपां कह दईए हरफ आंदा है, वह हैगा है अलफ। अलफ जिहड़ा है बिल्कुल ही एक सीधी लाइन के तौर पर पिया जा, इहदी बनतर बनती है। इसनों कहते हैं अलफ। ये अक्सर जो कला होंदा है तो एक कन्ने का काम करता है पंजाबी दे विच। ते अगला अक्षर आ जाता है दाल। ये मतलब पुठी सीख होंदी है एक तरह की, इसनों आपां कहने हैं दाल। ये पंजाबी दे विच दद्दे दा काम करदा है, इनू दद्दे दे लिहाज नाल जानिया जांदा है। आपां इस दी अज इक एग्जाम्पल देखदे हां हुण कि जिहड़ा, देखो तुसीं ये पढ़न दी कोशिश करो। पहली गल जिहड़ी उर्दू है ना, वह राइट टू लैफ्ट लिखी जांदी है। सो आपां लिखदे हां, देखो एक पुट्ठी सी पाई आपां, ये दाल है दद्दा मतलब, ठीक है। इहदे नाल कन्ना लग गया, अलफ लग गया, तो एक होर दद्दा लग के कन्ना लग गया। इसनों पढ़न की कोशिश करो, तुहानू की लग रहा है। ये देखो ये बनया है पंजाबी दे लिहाज नाल दा दा। इदा ही एक अगला जेड़ा अक्षर हैगा है वो हैगा है रे। इदा ही पैंदा है, ये थोड़ा गलाई दे विच सीधी पै जांदी है इसकी लाइन। इसनों आपां कहने आ रे। ये पंजाबी दे विच रारे दे लिहाज नाल जानिया जांदा है। इस दे विच एग्जाम्पल देखदे हुण आपां, देखो ये आपां नूं पता है कि दद्दा है, दद्दे नाल कन्ना पै गया जदों अलफ लग गया दा, ठीक है। आ रे लग गई, ये कन्ना लग गया, ये की बन गया तुहाडा दा रा, ठीक है। हुण इहदे विच आपां तीन चीज़ां सीखियां ने। पहला तो आपां सीखिया है अलफ, ठीक है, फिर सीखिया है दाल, ठीक है। अलफ जिहड़ा है कन्ने का काम करता है, तो दाल जिहड़ा है दद्दे का काम करता है, तो एक आपां सीखी है रे, रे जिहड़ी है रारे का काम करती है। तो हुण आपां अगला जिहड़ा है सीखते हाँ, देखो हुण जिहड़ी अगली चीज़ है सीखण वाली वो है ज़बर। हुण मैं तुहानूं दसदा ज़बर की है। ज़बर हमेशा कोई अक्षर है, मान लो कोई अक्षर है, कोई भी अक्षर है उर्दू का, उसके उपर लगती है, उपर एक इदा करके लाइन लगती है, इनू कहने आपां ज़बर। जदों ये अलफ दे उत्ते लगती है, जदों ये अलफ दे उत्ते लगती है तो ये ऐड़े का काम करती है, ठीक है। जदों ये वाली जिहड़ी ज़बर है, ज़बर हमेशा ये ध्यान रखो कि हरफ दे उपर लगती है, ठीक है। कहने ना जबरदस्ती, मतलब ये इस चीज़ तो बनया है ज़बर, जबरदस्ती। ये जबरदस्ती उपर लगाई जाती है तो यदि आवाज़ कढ़वाई जाती है ऐड़े की। हुण देखो आपां एक बनाने की कोशिश करते हैं वर्ड। देखो अलफ, अलफ के उपर लग गई ज़बर, नाल दद्दा, आपां कर चुके हैं दाल, इहदे नाल लग गया कन्ना, ये की बन गया अदा, ठीक है। हुण इस तो अगला जिहड़ा है अपना
ਹੋਏ। ਦੇਖੋ ਧਿਆਨ ਨਾਲ ਵੇਖਿਓ, ਇਹ ਅਲਫ ਹੈ ਅਤੇ ਜਿਹੜਾ ਉਸਦੇ ਉੱਤੇ ਇੱਦਾਂ ਕਰਕੇ ਲੱਗ ਜਾਵੇ ਉਸਨੂੰ ਅਲਫ ਮੱਦ ਕਹਿੰਦੇ ਆ। ਇਸ ਨੂੰ ਆਪਾਂ ਕਵਾਂਗੇ ਅਲਫ ਮੱਦ, ਠੀਕ ਹੈ। ਇਹ ਹਮ ਸਿਰਫ ਔਰ ਸਿਰਫ ਅਲਫ ਦੇ ਉੱਤੇ ਲੱਗਦੀ ਹੈ। ਜਿਹੜੀ ਜ਼ਬਰ ਹੈ ਉਹ ਜਿਸ ਮਰਜ਼ੀ ਅੱਖਰ ਦੇ ਉੱਪਰ ਲੱਗ ਕੇ ਥੋੜ੍ਹੀ ਭਾਰੀ ਆਵਾਜ਼ ਕੱਢਦੀ ਹੈ, ਪਰ ਜਿਹੜਾ ਮੱਧ ਹੈ ਸਿਰਫ ਅਲਫ ਦੇ ਉੱਤੇ ਹੀ ਲੱਗਦਾ ਹੈ। ਇਸ ਨੂੰ ਆਪਾਂ ਐੜੇ ਨਾਲ ਕੰਨੇ ਦੇ ਲਿਹਾਜ਼ ਨਾਲ ਗੁਰਮੁਖੀ 'ਚ ਜਾਣਾਂਗੇ। ਇਹਦੀ ਆਪਾਂ ਇੱਕ ਐਗਜ਼ਾਮਪਲ ਵੇਖਦੇ ਹਾਂ। ਦੇਖੋ ਅਲਫ ਅਲਫ ਮੱਧ ਰੇ ਰੇ ਨਾਲ ਕੰਨਾ, ਇਹ ਕੀ ਆਪਣਾ ਬਣ ਗਿਆ ਆ ਰਾ ਆ ਰਾ। ਹੁਣ ਆਪਾਂ ਤੀਜੀ ਚੀਜ਼ ਦੇਖਦੇ ਹਾਂ, ਸੋਰੀ ਚੌਥੀ ਚੀਜ਼ ਦੇਖਦੇ ਹਾਂ। ਇਹਦੇ ਵਿੱਚ ਕੀ ਹੈ ਬੇ, ਇਹ ਬੇ ਜਿਹੜੀ ਇੱਕ ਤਰ੍ਹਾਂ ਦਾ ਇੱਕ ਤਰ੍ਹਾਂ ਦੀ ਬੇੜੀ ਬਣ ਕੇ ਨੀਚੇ ਇੱਕ ਬਿੰਦੀ ਲੱਗ ਜਾਂਦੀ, ਉਹਨੂੰ ਆਪਾਂ ਉਰਦੂ ਦੇ ਵਿੱਚ ਨੁਕਤਾ ਕਹਿੰਦੇ ਹਾਂ। ਇਸ ਨੂੰ ਬੇ ਕਿਹਾ ਜਾਂਦਾ ਹੈ, ਠੀਕ ਹੈ। ਇਹ ਜਿਹੜੇ ਗੁਰਮੁਖੀ ਪੰਜਾਬੀ ਦੇ ਲਿਹਾਜ਼ ਨਾਲ ਬੱਬੇ ਨਾਲ ਬੱਬੇ ਦੇ ਲਿਹਾਜ਼ ਨਾਲ ਜਾਣੀ ਜਾਂਦੀ ਹੈ ਬੇ। ਐਗਜ਼ਾਮਪਲ ਦੇ ਤੌਰ 'ਤੇ ਆਪਾਂ ਵੇਖੀਏ ਤਾਂ ਆਪਾਂ ਕਰ ਚੁੱਕੇ ਹਾਂ ਜਿਵੇਂ ਕਿੰਨਾ ਕੁਛ, ਉਹਦੇ ਨਾਲ ਜੋੜਨ ਦੀ ਹੁਣ ਕੋਸ਼ਿਸ਼ ਕਰੀਏ। ਦੇਖੋ ਤੁਹਾਨੂੰ ਬਣਾਉਣਾ ਆਏਗਾ ਇਹ ਅੱਖਰ, ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰੋ। ਅਲਫ ਅਲਫ ਦੇ ਉੱਤੇ ਲੱਗ ਗਈ ਜ਼ਬਰ, ਜ਼ਬਰ ਦੇ ਨਾਲ ਹੁਣ ਆਪਾਂ ਜਦੋਂ ਬੇ ਲਗਾਈ ਇਹ ਕੀ ਬਣ ਗਈ, ਇਹ ਕੀ ਬਣ ਗਿਆ ਤੁਹਾਡਾ ਅਬ। ਅਬ ਦਾ ਮਤਲਬ ਹੁੰਦਾ ਤੁਹਾਨੂੰ ਪਤਾ ਹੀ ਹੋਏਗਾ ਹੁਣ, ਠੀਕ ਹੈ। ਇੱਕ ਹੋਰ ਐਗਜ਼ਾਮਪਲ ਆਪਾਂ ਵੇਖ ਲੈਂਦੇ ਹਾਂ, ਅਲਫ ਅਲਫ ਮੱਧ ਰੇ ਰੇ ਦੇ ਨਾਲ ਬੇ, ਇਹ ਕੀ ਬਣ ਗਿਆ ਤੁਹਾਡਾ ਐੜਾ ਰਾਰਾ ਬੱਬਾ ਅਰਬ। ਹੁਣ ਜਿਹੜਾ ਇਹ ਅਰਬ ਹੈ ਇਹ ਅਰਬ ਕੰਟਰੀ ਵਾਲਾ ਨਹੀਂ ਹੈ, ਇਹ ਕਾਊਂਟਿੰਗ ਵਾਲਾ ਅਰਬ ਹੈ। ਜਿਹੜੀ ਕਾਊਂਟਿੰਗ ਹੁੰਦੀ ਹੈ ਅਰਬ ਕਿੰਨੇ ਅਰਬ ਦੀ ਅਮਾਊਂਟ ਹੈਗੀ ਹੈ, ਕੀ ਹਿਸਾਬ ਹੈ, ਠੀਕ ਹੈ। ਇਸਦੇ ਵਿੱਚ ਹੁਣ ਮੈਂ ਤੁਹਾਨੂੰ ਫਿਰ ਦੱਸਦਾ ਕਿ ਆਪਾਂ ਕੀਤਾ ਸਭ ਤੋਂ ਪਹਿਲਾਂ ਜ਼ਬਰ। ਜ਼ਬਰ ਜਿਹੜੀ ਹੈ ਕਿਸੇ ਵੀ ਅੱਖਰ ਦੇ ਉੱਪਰ ਲੱਗ ਕੇ ਅਤੇ ਭਾਰੀ ਆਵਾਜ਼ ਕੱਢਦੀ ਹੈ। ਇਹ ਜੇ ਅਲਫ ਦੇ ਉੱਤੇ ਲੱਗ ਜਾਏ ਤਾਂ ਉਹ ਐੜੇ ਦੀ ਆਵਾਜ਼ ਕੱਢਦੀ ਹੈ। ਇਸਦੀ ਐਗਜ਼ਾਮਪਲ ਆਪਾਂ ਵੇਖ ਲਿੱਤੀ ਹੈ, ਇਹ ਹੈਗਾ ਅਦਾ, ਠੀਕ ਹੈ। ਅਲਫ ਦੇ ਉੱਤੇ ਮੱਧ ਲੱਗ ਜਾਏ ਸਿਰਫ ਅਲਫ ਮੱਧ ਹੀ ਹੁੰਦਾ ਹੈ, ਹੋਰ ਕੋਈ ਮੱਧ ਜਿਹੜਾ ਕਿਸੇ ਵੀ ਹਰਫ ਦੇ ਉੱਤੇ ਜਾਂ ਅੱਖਰ ਦੇ ਉੱਤੇ ਨਹੀਂ ਲੱਗਦੀ। ਇਸ ਨੂੰ ਆਪਾਂ ਕਹਾਂਗੇ ਅਲਫ ਮੱਧ। ਇਹ ਐੜੇ ਨਾਲ ਕੰਨੇ ਦੇ ਕੰਨੇ ਦਾ ਕੰਮ ਕਰਦਾ ਹੈ, ਠੀਕ ਹੈ। ਇਸਦੀ ਐਗਜ਼ਾਮਪਲ ਆਪਾਂ ਦੇਖੀ ਆਰਾ, ਫਿਰ ਆਪਾਂ ਦੇਖੀ ਸੀ ਬੇ। ਬੇ ਜਿਹੜੀ ਹੈ ਬੱਬੇ ਦੀ ਆਵਾਜ਼ ਕੱਢਦੀ ਹੈ, ਅਤੇ ਆਪਾਂ ਅਲਫ ਨਾਲ ਜ਼ਬਰ ਲਗਾ ਕੇ ਨਾਲ ਬੇ ਲਗਾ ਕੇ ਅਬ ਬਣਾਇਆ ਸੀਗਾ। ਅਬ ਦਾ ਮਤਲਬ ਹੁੰਦਾ ਹੁਣ, ਠੀਕ ਹੈ। ਇੱਦਾਂ ਹੀ ਆਪਾਂ ਅਰਬ ਦੀ ਐਗਜ਼ਾਮਪਲ ਵੇਖੀ। ਹੁਣ ਇੱਕ ਹੋਰ ਐਗਜ਼ਾਮਪਲ ਚਲੋ ਆਪਾਂ ਵੇਖ ਲੈਂਦੇ ਹਾਂ, ਇਹ ਕਰਦੇ ਪਏ ਹਾਂ। ਦੇਖੋ ਅਲਫ ਮੱਧ ਜਿਹੜਾ ਆਪਾਂ ਕਰ ਚੁੱਕੇ ਹਾਂ, ਇਹਨੂੰ ਪੜ੍ਹਨ ਦੀ ਕੋਸ਼ਿਸ਼ ਕਰੋ, ਇਹ ਕੀ ਬਣ ਗਿਆ ਤੁਹਾਡਾ ਆਦਾਬ, ਇਹ ਕੀ ਬਣ ਗਿਆ ਆਦਾਬ। ਇੱਕ ਹੋਰ ਕਰਕੇ ਵੇਖਦੇ ਹਾਂ ਆਪਾਂ, ਅਲਫ ਅਲਫ ਦੇ ਉੱਤੇ ਲੱਗ ਗਈ ਜ਼ੇਰ, ਸੋਰੀ ਜ਼ਬਰ, ਗਲਤੀ ਹੋ ਗਈ, ਜ਼ਬਰ। ਫਿਰ ਆ ਗਿਆ ਦਾਲ, ਫਿਰ ਆ ਗਈ ਤੁਹਾਡੀ ਬੇ। ਇਸ ਨੂੰ ਆਪਾਂ ਕੀ ਕਹਾਂਗੇ ਅਦਬ। ਕਹਿੰਦੇ ਆ ਨਾ ਕਿ ਬੰਦੇ ਨੂੰ ਅਦਬ ਨਾਲ ਗੱਲ ਕਰਨੀ ਚਾਹੀਦੀ ਹੈ, ਤਾਮਲ ਨਾਲ ਗੱਲ ਕਰਨੀ ਚਾਹੀਦੀ ਹੈ। ਇਹ ਉਹ ਵਾਲਾ ਅਦਬ ਹੈ ਜਦੋਂ ਐੜੇ ਦੇ ਉੱਤੇ ਮੱਧ ਲੱਗ ਗਿਆ, ਮਤਲਬ ਸੋਰੀ ਅਲਫ ਦੇ ਉੱਤੇ ਮੱਧ ਲੱਗ ਗਿਆ ਅਤੇ ਉਹ ਐੜੇ ਦੀ ਕੰਨੇ ਦੀ ਆਵਾਜ਼ ਕੱਢਦਾ ਹੈ, ਇਹਨੂੰ ਆਪਾਂ ਕਹਾਂਗੇ ਅਦਾਬ। ਇੱਥੋਂ ਤੱਕ ਜਿਹੜਾ ਹੈ ਕਾਫੀ ਸੌਖਾ ਸੀ ਅਤੇ ਮੈਨੂੰ ਉਮੀਦ ਹੈ ਤੁਹਾਨੂੰ ਸਮਝ ਆਇਆ ਹੋਏਗਾ। ਹੁਣ ਆਪਾਂ ਕਰਦੇ ਹਾਂ ਇੱਕ
ਉਰਦੂ ਦੇ ਵਿੱਚ ਕਾਫੀ ਕੰਪਲੈਕਸਿਟੀ ਹੈਗੀ ਹੈ ਤੇ ਇਸ ਨੂੰ ਜਿਸ ਤਰ੍ਹਾਂ ਮਤਲਬ ਦੱਸਿਆ ਜਾਏਗਾ ਸਿਰਫ ਉਦਾਂ ਹੀ ਐਕਸੈਪਟ ਕਰ ਲਓ ਤੇ ਈਜ਼ੀ ਰਹੇਗਾ ਸਿੱਖ ਇਹ ਜਿਹੜਾ ਹੈ ਪੰਜਾਬੀ ਦੇ ਲਿਹਾਜ਼ ਨਾਲ ਵੇਖਿਆ ਜਾਵੇ ਤੇ ਇੱਕ ਤੇ ਅੱਖਰ ਦੇ ਵਾਸਤੇ ਵਰਤਿਆ ਜਾਂਦਾ ਹੈ ਤੇ ਇੱਕ ਜਿਹੜਾ ਹੈ ਮਾਤਰਾਵਾਂ ਲਈ ਵਰਤਿਆ ਜਾਂਦਾ ਹੈ ਠੀਕ ਹੈ ਮਾਤਰਾ ਦੇ ਨਾਲ ਆਪਾਂ ਫਿਰ ਵੇਖਾਂਗੇ ਪਹਿਲਾਂ ਆਪਾਂ ਵੇਖ ਲਈਏ ਕਿ ਕਿਹੜਾ ਅੱਖਰ ਹੈ ਜਿਹੜਾ ਵਾਓ ਦੀ ਆਵਾਜ਼ ਕੱਢਦਾ ਹੈ ਪੰਜਾਬੀ ਦੇ ਵਿੱਚ ਉਹ ਹੈਗਾ ਹੈ ਵਾਵਾ ਹੁਣ ਐਗਜ਼ਾਮਪਲ ਦੇ ਤੌਰ 'ਤੇ ਵੇਖਿਆ ਜਾਵੇ ਆਪਾਂ ਬਣਾਇਆ ਸੀਗਾ ਦਾਲ ਆਪਾਂ ਕਰ ਚੁੱਕੇ ਹਾਂ ਦਾਲ ਨਾਲ ਕੰਨਾ ਲੱਗੇਗਾ ਦਾ ਨਹੀਂ ਦਾਲ ਆਪਾਂ ਕਰ ਚੁੱਕੇ ਹਾਂ ਦਾਲ ਨਾਲ ਜਦੋਂ ਆਪਾਂ ਵਾਓ ਲਗਾਵਾਂਗੇ ਅਤੇ ਨਾਲ ਕੰਨਾ ਲਗਾਵਾਂਗੇ ਤਾਂ ਕੀ ਬਣ ਜਾਏਗਾ ਦਵਾ ਠੀਕ ਹੈ ਅਤੇ ਮਾਤਰਾ ਦੇ ਲਿਹਾਜ਼ ਨਾਲ ਵੇਖਿਆ ਜਾਵੇ ਤਾਂ ਵਾਓ ਦੇ ਉੱਤੇ ਜਦੋਂ ਸਿੰਪਲ ਇਕੱਲਾ ਵਾਓ ਹੈ ਵਾਓ ਜਿਹੜਾ ਹੈ ਹੋੜੇ ਦੀ ਆਵਾਜ਼ ਕੱਢਦਾ ਹੈ ਠੀਕ ਹੈ ਜਦੋਂ ਵਾਓ ਦੇ ਉੱਤੇ ਜ਼ਬਰ ਲੱਗੀ ਹੋਵੇ ਤੇ ਉਹ ਘਨੋੜੇ ਦੀ ਆਵਾਜ਼ ਕੱਢਦਾ ਹੈ ਤੇ ਜਦੋਂ ਵਾਓ ਦੇ ਉੱਤੇ ਪੇਸ਼ ਲੱਗਾ ਹੋਵੇ ਇਸਨੂੰ ਆਪਾਂ ਪੇਸ਼ ਕਹਿੰਦੇ ਹਾਂ ਇੱਕ ਵਾਓ ਵਾਂਗੂ ਹੀ ਹੁੰਦਾ ਹੈ ਇਸ ਨੂੰ ਆਪਾਂ ਕਹਿੰਦੇ ਹਾਂ ਪੇਸ਼ ਇਹਨੂੰ ਆਪਾਂ ਪੇਸ਼ ਵਾਓ ਵੀ ਕਹਿ ਦਿੰਦੇ ਹਾਂ ਠੀਕ ਹੈ ਇਹ ਜਿਹੜਾ ਹੈ ਦਲੈਂਕੜ ਦਾ ਕੰਮ ਕਰਦਾ ਹੈ ਕਦੇ ਕਦੇ ਇਕੱਲਾ ਵਾਓ ਜਿਹੜਾ ਹੈ ਉਹ ਔਂਕੜ ਲਈ ਕੰਮ ਕਰਦਾ ਹੈ ਠੀਕ ਹੈ ਹੁਣ ਇੱਥੇ ਕਨਫਿਊਜ਼ ਨਹੀਂ ਹੋਣਾ ਜਿਹੜਾ ਪਹਿਲੇ ਵਾਲਾ ਹੈਗਾ ਹੈ ਸਿੰਪਲ ਵਾਓ ਉਹ ਜਿਹੜਾ ਹੈ ਹੋੜਾ ਅਤੇ ਤੁਹਾਡਾ ਔਂਕੜ ਲਈ ਕੰਮ ਕਰਦਾ ਹੈ ਜਿਹੜਾ ਜ਼ਬਰ ਲੱਗੀ ਹੋਵੇ ਉਹ ਜੇ ਘਨੋੜੇ ਦਾ ਕੰਮ ਕਰਦਾ ਹੈ ਅਤੇ ਜਿਹੜਾ ਪੇਸ਼ ਲੱਗਾ ਹੋਵੇ ਉਹ ਦਲੈਂਕੜ ਦਾ ਕੰਮ ਕਰਦਾ ਹੈ ਹੁਣ ਆਪਾਂ ਵੇਖ ਲੈਂਦੇ ਹਾਂ ਐਗਜ਼ਾਮਪਲ ਦੇ ਤੌਰ 'ਤੇ ਜਿਵੇਂ ਲਿਖਣਾ ਹੋਵੇ ਦੋ ਦੋ ਲਿਖਣਾ ਹੈ ਅਤੇ ਦਾਲ ਵਾਓ ਇਹਨੂੰ ਆਪਾਂ ਕੀ ਲਿਖਾਂਗੇ ਦੋ ਠੀਕ ਹੈ ਅਤੇ ਇਸਦੀ ਹਜੇ ਐਗਜ਼ਾਮਪਲ ਆਪਾਂ ਕਰਾਂਗੇ ਕਿਉਂਕਿ ਵਰਡ ਜਿਹੜੇ ਜਿਵੇਂ ਮੋਰ ਹੋ ਗਿਆ ਸਿਖਾਇਆ ਨਹੀਂ ਹਜੇ ਵੀ ਕਿੱਦਾਂ ਮੰਮੀ ਦੀ ਆਵਾਜ਼ ਕੱਢਣੀ ਹੈ ਉਰਦੂ ਦੇ ਲਿਹਾਜ਼ ਨਾਲ ਆਪਾਂ ਵੇਖਦੇ ਹਾਂ ਹੁਣ ਉਲਟਾ ਵਾਓ ਦੀ ਇਹ ਆਪਾਂ ਅੱਗੇ ਨੈਕਸਟ ਕਲਾਸਿਸ ਦੇ ਵਿੱਚ ਵੇਖਾਂਗੇ ਠੀਕ ਹੈ ਇਹਦੀ ਐਗਜ਼ਾਮਪਲ ਫਿਲਹਾਲ ਜਿਹੜਾ ਵਾਓ ਪੇਸ਼ ਜਿਹੜਾ ਹੈ ਉਹ ਦਲੈਂਕੜ ਲਈ ਆਪਾਂ ਵੇਖ ਲਈਏ ਕਿੱਦਾਂ ਵਰਤਿਆ ਜਾਏਗਾ ਦੇਖੋ ਤੁਸੀਂ ਵਾਓ ਜਿਹੜਾ ਹੈ ਦਾਲ ਜਿਹੜਾ ਪੜ੍ਹ ਚੁੱਕੇ ਹੋ ਦਾਲ ਵਾਓ ਉੱਪਰ ਪੇਸ਼ ਅਤੇ ਰੇ ਇਹਨੂੰ ਪੜ੍ਹਨ ਦੀ ਕੋਸ਼ਿਸ਼ ਕਰੋ ਕੀ ਲਿਖਿਆ ਇਹ ਦੱਦਾ ਦੱਦੇ ਨਾਲ ਦਲੈਂਕੜ ਇਹ ਦਲੈਂਕੜ ਦਾ ਕੰਮ ਕਰ ਰਿਹਾ ਹੈ ਇਹ ਸਾਰਾ ਜਿਹੜਾ ਹੈ ਠੀਕ ਹੈ ਨਾਲ ਰਾਰਾ ਦੂਰ ਠੀਕ ਹੈ ਇੱਕ ਹੋਰ ਐਗਜ਼ਾਮਪਲ ਆਪਾਂ ਵੇਖਦੇ ਹਾਂ ਦੱਦਾ ਦੱਦੇ ਨਾਲ ਕੰਨਾ ਠੀਕ ਹੈ ਮਤਲਬ ਦਾ ਮੈਂ ਇੱਦਾਂ ਹੀ ਯਾਦ ਕੀਤਾ ਹੋਇਆ ਹੈ ਕਿ ਤੁਸੀਂ ਜਿਵੇਂ ਤੁਹਾਨੂੰ ਈਜ਼ੀ ਲੱਗੇ ਤੁਸੀਂ ਉਵੇਂ ਕਰ ਲਿਓ ਠੀਕ ਹੈ ਦਾਲ ਦਾਲ ਨਾਲ ਅਲਫ ਅਲਫ ਨਾਲ ਰੇ ਰੇ ਨਾਲ ਵਾਓ ਵਾਓ ਦੇ ਉੱਤੇ ਜਦੋਂ ਪੇਸ਼ ਲੱਗ ਗਿਆ ਇਹ ਕੀ ਬਣ ਗਿਆ ਤੁਹਾਡਾ ਦਾਰੂ ਦੱਦਾ ਦੱਦੇ ਨਾਲ ਕੰਨਾ ਰਾਰਾ ਰਾਰੇ ਨਾਲ ਦਲੈਂਕੜਾ ਇਹ ਰੇ ਹੈ ਰੇ ਦੇ ਨਾਲ ਦਲੈਂਕੜਾ ਲੱਗੀਆਂ ਨੇ ਇਹ ਇੱਦਾਂ ਵੱਖਰੀਆਂ ਹੀ ਲਿਖੀਆਂ ਜਾਂਦੀਆਂ ਇਸ ਦੇ ਵਿੱਚ ਠੀਕ ਹੈ ਹੁਣ ਅਭਿਆਸ ਦੇ ਤੌਰ 'ਤੇ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰੋ ਤੁਸੀਂ ਕੀ ਲਿਖਿਆ ਇਹ ਹੋ ਜਾਵੇ ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨਾ ਹੁਣ ਤੁਸੀਂ ਮੈਂ ਲਿਖਾਂਗਾ
ਇਹ ਕੀ ਹੈ ਤੁਹਾਡਾ ਦਵਾ ਦਾਰੂ ਦੂਰ ਦਾਦਾ। ਅੱਗੇ ਦੇਖੋ ਇਹ ਵੀ ਪੜ੍ਹਨ ਦੀ ਕੋਸ਼ਿਸ਼ ਕਰੋ ਦਾਰ ਅਦਾ ਅਦਾਬ ਸੋਰੀ ਇਹ ਅਦਬ ਆਏਗਾ ਇਹ ਨਹੀਂ ਆਏਗੀ ਵਿੱਚ ਠੀਕ ਹੈ। ਅਦਾਬ ਅਰਬ ਰੱਬ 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 ਬੋਲਾਂਗੇ ਆਪਾਂ ਉਰਦੂ ਦੇ ਵਿੱਚ ਰੱਬ ਕਹਿੰਦੇ ਹਾਂ ਰੱਬ ਨੂੰ ਗੋਡ ਨੂੰ। ਆਰਾ ਧਾਰਾ ਠੀਕ ਹੈ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਏਗਾ। ਇਸ ਨੂੰ ਤੁਸੀਂ ਜ਼ਰੂਰ ਪ੍ਰੈਕਟਿਸ ਕਰੋ ਘਰੇ ਅਤੇ ਜੇ ਤੁਹਾਨੂੰ ਪਸੰਦ ਆਇਆ ਲੈਕਚਰ ਤਾਂ ਇਸ ਨੂੰ ਲਾਈਕ ਵੀ ਕਰੋ ਅਤੇ ਸ਼ੇਅਰ ਵੀ ਕਰੋ ਅਤੇ ਤਾਂ ਜੋ ਮਤਲਬ ਮੈਂ ਅੱਗੇ ਹੋਰ ਵਧੀਆ ਤਰੀਕੇ ਨਾਲ ਤੁਹਾਨੂੰ ਉਰਦੂ ਜਿਹੜੀ ਆਪਣੀ ਮਾਦਰੀ ਜ਼ੁਬਾਨ ਪੰਜਾਬੀ ਦੇ ਵਿੱਚ ਸਿਖਾ ਸਕਾਂ। ਅਤੇ ਬੜੇ ਹੀ ਮਤਲਬ ਸੋਚ ਸਮਝ ਕੇ ਮੈਂ ਇੱਦਾਂ ਕਰਨਾ ਸਟਾਰਟ ਕੀਤਾ, ਅਦਰਵਾਈਜ਼ ਜਿਹੜਾ ਤੁਸੀਂ ਸਟਾਰਟ ਕਰ ਦਿੰਦੇ ਹੋ ਅਲਫ ਬੇ ਪੇ ਤੇ ਨਾਲ ਉਹ ਕਾਫੀ ਬੋਰਿੰਗ ਲੱਗਣ ਲੱਗ ਜਾਂਦਾ ਹੈ ਕਿਉਂਕਿ ਤਿੰਨ ਚਾਰ ਲੈਕਚਰ ਜਿਹੜੇ ਆ ਤੁਹਾਡੇ ਘੰਟੇ ਘੰਟੇ ਦੇ ਉਹ ਇਸੇ ਚੀਜ਼ 'ਤੇ ਨਿਕਲ ਜਾਂਦੇ ਜਿਵੇਂ ABC ਸਿੱਖਣੀ ਹੈ A to Z ਤੱਕ, ਅਤੇ ਉਹ ਬੜਾ ਬੋਰਿੰਗ ਲੱਗਣ ਲੱਗ ਜਾਂਦਾ ਹੈ। ਅਤੇ ਹੁਣ ਤੁਸੀਂ ਦੇਖੋ ਇਸ ਲੈਕਚਰ ਤੋਂ ਬਾਅਦ ਆਪਣੇ ਵਰਡਸ ਜਿਹੜੇ ਆ ਆਪਣੇ ਆਪ ਬਣਾ ਸਕੋਗੇ। ਧੰਨਵਾਦ।